Like the video, subscribe to the channel and press the bell icon for latest video update. दर्शकों ये जो शॉर्ट्स है बिल्कुल ताज़ा है जम्मू कश्मीर से है खास तौर पर कश्मीर वैली से जिमें कि थानू पता है अज गवर्नमेंट ऑफ इंडिया ने 370 आर्टिकल 35 ए वो कैंसल कर दिते है उसके नाल ही हैगा ये हुण यूनियन टेरेटरी जम्मू कश्मीर रहेगा तो इस तरह लद्दाख भी यूनियन टेरेटरी रहेगा। आम लोग डरते थे हालात टेंस ना हो जाए ये वैली में फौज की गश्त हो रही हैगी आम तौर पर शांति बनी हुई है तो कोई इस तरह की प्रॉब्लम नहीं हैगी जबकि बाकी जे देश मिक्स रिएक्शन मिलया है ज़्यादा लोग वैसे यदि खुशी जाहिर कर रहे कुछ लोग रिजेंटमेंट भी दे रहे हैं। पंजाब के सीएम कैप्टन अमरिंदर ने इनू गलत करार दिता है जिद रैली इन्होंने जो है सीनियर लीडर से उन्होंने हाउस अरेस्ट से डिटेन किया। तो ये कलानौर वाली रोड हैगी जिदे तो ये कोरीडोर शुरू होना है ये देख लो ये रोड आ इतों इंडिया साइड तो पंजाब साइड तो कोरीडोर शुरू हो के जड़ा के डेरा बाबा नानक बॉर्डर ते जाएगा। ये तुसी देख रहे कुछ दी लेवलिंग करके ये देख रहे हैगे ते बड़ी तेज स्पीड नाल इस सारी रोड ते काम कार हो रहा हैगा। ये इट इज़ अ बिगनिंग पॉइंट ये तुसी देख रहे हो दिस इज़ द बिगनिंग पॉइंट फ्रॉम कलानौर साइड। लो जी ये करतारपुर साहब कोरीडोर लिखा हैगा नैशनल हाईवे अथॉरिटी ऑफ इंडिया ते एक इन्होंने दिता हैगा प्राइवेट कंपनी नो कॉन्ट्रैक्ट दिता हैगा ये तुसी देख रहे हो। साड़ी टीम ने डेरा बाबा नानक करतारपुर कोरीडोर का दौरा किया हैगा तो उत्थे लोगों नाल गलबात की हैगी ये जिहड़ा पुल आ बिल्कुल बॉर्डर लाइन ते जीरो लाइन जिन्हों कहते इंडो पाकिस्तान बॉर्डर ते बन रहा हैगा जिहड़ा कि पाकिस्तान वाली साइड तो जिहड़ा पुल बनेगा उहदे नाल इह बिल्कुल मैच होएगा हैगा। इहदे नाल काफ़ी लोग उत्थे दूरबीन राही जिहड़ा गुरद्वारा साहब के दर्शन करन आउंदे हैगे बाबा नानक जी बहुत खूबसूरत एक उत्थे फोटो भी लगी जिहदे विच उहनां दा जिहड़ा हैगा किरत दा कंसैप्ट किरत करो नाम जपो ते बंड छको ये डिपिक्ट कीता हैगा। असीं कुछ लोगों नाल भी गलबात कीती उन्होंने खुल के इस विषय ते गलबात कीती ते अपने विचार दित्ते। दर्शको असीं हुण बिल्कुल बॉर्डर दे लागे हैगे एक बापू जी नाल गल कर रहे सर जी थोड़ा नाम की आ? मेरा नाम बलदेव सिंह है जी। किहड़ा पिंड अपना? रमदास तो आए हैं जी। अच्छा करतारपुर लांघे बारे की थोड़े विचार हैगे? साडे विचार ने वेखो जी ये बहुत ज़्यादा ही पूजन योग स्थान है जी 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 गुरु नानक देव का घर है जी साडे सारे सिखां वास्ते बड़ी माण वाली गल है जी लांघा खुलेगा ते खुले दर्शन दारे करांगे जी। हाँ जी हाँ जी ते इधरों साड़ी साइड इंडियन साइड तो कोई काम हो गया कितना कि नहीं साढ़े तो ते अजे नहीं होया ते लेकिन पास्ता तो 10-30% काम शुरू आ जी उधरों काम शुरू हो गया है ते तुसी कुछ पिछे जे कड़तन आई सी दोनों देशों में? हाँ जी वो सिर्फ एक फिरका प्रस्तु लोग ने जेडे एक चीज नहीं चंगा मानते जी। हाँ जी वो शरारती बंदे ने बाकी पास्ता दे मुसलमान जिहड़े साडे भाई ने उन्होंने इन्नी कलतन नहीं है सिर्फ वो एक अपने जीवन पैसे वास्ते ਇਹ ਸਭ ਕੁਝ ਕਰ ਰਹੇ ਜੀ। ਹਾਂਜੀ ਚਲੋ ਤੁਸੀਂ ਪਾਕਿਸਤਾਨ ਦੇ ਲੋਕਾਂ ਨੂੰ ਤੇ ਜਿਹੜੇ ਹੈਗੇ ਪੰਜਾਬ ਦੇ ਲੋਕਾਂ ਨੂੰ ਇੰਡੀਆ ਦੇ ਲੋਕਾਂ ਨੂੰ ਕੋਈ ਮੈਸੇਜ ਦਿਓ ਇੱਕ ਦੂਜੇ ਲਈ? ਹਾਂਜੀ ਅਸੀਂ ਆਨੇ ਆ ਵੀ ਆਪੋ ਜੇ ਪ੍ਰੇਮ ਭਾਵਨਾ ਰਹੋ ਹਾਂਜੀ ਆਪਣਾ ਸਾਡੀ ਸਾਂਝਾ ਇੱਕੋ ਹੀ ਸਾਡਾ ਇਹ ਚੀਜ਼ ਹੀ ਇਹਦੇ ਦੋ ਮੰਡਾਂ ਹੋਣ ਦੇ ਨਾਲ ਕਲੱਤਣ ਪੈ ਗਈ ਆ ਬਾਕੀ ਪਾਕਿਸਤਾਨ ਔਰ ਹਿੰਦੁਸਤਾਨ ਜਿਹੜਾ ਇਹ ਬੜੇ ਮਤਲਬ ਪਿਆਰ ਨਾਲ ਸ਼ਾਂਤੀਪੂਰਵਕ ਰਹਿਣ ਹਾਂਜੀ ਇਹਦੇ 'ਚ ਬਹੁਤ ਵਧੀਆ ਹੋਏਗਾ ਜੀ। ਬਹੁਤ ਬਹੁਤ ਮਿਹਰਬਾਨੀ ਧੰਨਵਾਦ ਜੀ। ਮੇਰੇ ਦੋ ਬੇਟੇ ਆ ਉਹ ਵੀ ਨਿਹੰਗ ਸਿੰਘ ਨੇ ਵਾਹ ਵਾਹ ਵੱਡਾ ਬੀਟੈਕ ਕੀਤੀ ਆ ਨਿਹੰਗ ਸਿੰਘ ਬਾਣੇ ਵਿੱਚ ਕੀਤੀ ਆ ਉਹ ਵਾਹ ਵਾਹ ਬੀਟੈਕ ਕੀਤੀ ਨਿਹੰਗ ਸਿੰਘ ਬਾਣੇ ਦੇ ਐਮਟੈਕ ਵਾਸਤੇ ਅੱਗੇ ਆਸਟ੍ਰੇਲੀਆ ਗਿਆ ਜੀ। ਓਹੋ ਵੈਰੀ ਗੁੱਡ ਮੁਬਾਰਕਾਂ ਤੁਹਾਨੂੰ ਬਹੁਤ ਅੱਛੀ ਗੱਲ ਨਿਹੰਗ ਬਾਣੇ ਵਿੱਚ ਹੀ ਆਸਟ੍ਰੇਲੀਆ ਗਿਆ
ਵਾਹ ਵਾਹ ਤੁਹਾਡਾ ਬੇਟਾ ਤਾਂ ਫਿਰ ਐਗਰੀਕਲਚਰ ਕਰ ਰਿਹਾ ਜੀ ਹੈਂ ਛੋਟਾ ਐਗਰੀ BSC ਐਗਰੀਕਲਚਰ ਕਰ ਰਿਹਾ ਉਹ ਵੀ ਨੰਗ ਬਾਣੀ ਵਿੱਚ ਵਾਹ ਵਾਹ ਕਿੱਥੇ ਕਰ ਰਿਹਾ ਉਹ ਜੀ ਸੁਖਜਿੰਦਰ ਰਾਮ ਅੱਛਾ ਬਹੁਤ ਅੱਛੀ ਇਹ ਮੈਨੂੰ ਪਹਿਲੀ ਵਾਰੀ ਤੁਹਾਡੇ ਕੋਲ ਸੁਣ ਕੇ ਖੁਸ਼ੀ ਹੋਈ ਵੀ ਨਿਹੰਗ ਬਾਣੇ 'ਚ ਵੀ ਬੱਚੇ ਅੱਜ ਕੱਲ੍ਹ ਉਹਦੀ ਕਿਰਪਾ ਸਦਕਾ ਜੀ ਬਹੁਤ ਹਾਈਟੈਕ ਪੜ੍ਹਾਈ ਕਰ ਰਹੇ ਹੈਗੇ ਆ ਉਹਦੀ ਕਿਰਮੇਰ ਸਦਕਾ ਸਾਡੇ ਵਿੱਚ ਕੋਈ ਅਸੀਂ ਪਾਇਆ ਨਹੀਂ ਅਸੀਂ ਕੋਈ ਨਸਿਆਣੇ ਨਹੀਂ ਪਰ ਉਹਦੀ ਕਿਰਪਾ ਸਦਕਾ ਜੀ ਚਲੋ ਵਧੀਆ ਪੰਜਾਬ ਵਿੱਚ ਬੱਚੇ ਨਸ਼ਾ ਨੁਸ਼ਾ ਬਹੁਤ ਕਰਦੇ ਖਾਸ ਬਾਰਡਰ ਇਲਾਕੇ ਦੇ ਮੈਂ ਉਹਦੇ ਮੁਤਾਬਕ ਆਪਣੇ ਬੱਚਿਆਂ 'ਤੇ ਬੜੀ ਕਿਰਪਾ ਸਮਝਣਾ ਮਹਾਰਾਜ ਜੀ ਅੱਛਾ ਅਤੇ ਦੂਜਿਆਂ ਨੂੰ ਅਪੀਲ ਕਰਨਾ ਵਾ ਵੀ ਨਸ਼ੇ ਤੋਂ ਬਚੋ ਅਤੇ ਜੋ ਸਾਡੇ ਆਗੂ ਆ ਮੇਨ ਕਿਉਂਕਿ ਪੰਜਾਬ ਵਿੱਚ ਨਸ਼ਾ ਜਿਹੜਾ ਬਿਲਕੁਲ ਨਹੀਂ ਹੋਣਾ ਚਾਹੀਦਾ ਕਿਉਂ ਇਸ ਕਰਕੇ ਪੰਜਾਬ ਗੁਰੂਆਂ ਦੀ ਧਰਤੀ ਆ ਅਤੇ ਸ਼੍ਰੋਮਣੀ ਕਮੇਟੀ ਇੱਕ ਐਡੀ ਵੱਡੀ ਆ ਜਿਹੜੀ ਪੰਜਾਬ ਸਰਕਾਰ ਤੋਂ ਵੱਡਾ ਇਹਨਾਂ ਦਾ ਅਧਾਰਾ ਪੰਜਾਬ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ ਪੰਜਾਬ ਦੀ ਲੋਕਾਂ ਨੂੰ ਉਦਾਹਰਣ ਦੇਣੀ ਚਾਹੀਦੀ ਹੈ ਕਿ ਪੰਜਾਬ ਵਰਗੇ ਹੋ ਜਾਓ ਪਰ ਮੈਂ ਇੱਕ ਦਿਨ ਇੱਕ ਮੰਤਰੀ ਹਰਿਆਣੇ ਦੇ ਕੋਲ ਸੁਣਿਆ ਸੀ ਕਿ ਉਹ ਕਹਿ ਰਹੇ ਵੀ ਪੰਜਾਬ ਵਰਗੇ ਅਸੀਂ ਨਹੀਂ ਹੋਣ ਦੇਣਾ ਆਪਣੇ ਹਰਿਆਣੇ ਨੂੰ ਪੰਜਾਬ ਗੰਦਾ ਹੋ ਗਿਆ ਅਤੇ ਬਾਕੀ ਸਟੇਟਾਂ ਵਧੀਆ ਹੋ ਗਈਆਂ ਲੇਕਿਨ ਇਹ ਹੋਣਾ ਨਹੀਂ ਚਾਹੀਦਾ ਪੰਜਾਬ ਸਭ ਤੋਂ ਵਧੀਆ ਵਿੱਦਿਆ ਵਿੱਚ ਨਸ਼ਿਆਂ ਵਿੱਚ ਬਿਲਕੁਲ ਨਸ਼ਾ ਰਹਿਤ ਹੋਣਾ ਚਾਹੀਦਾ ਅਤੇ ਹਰ ਇੱਕ ਬੰਦੇ ਪੰਜਾਬ ਜਿਹੜਾ ਚੜ੍ਹਦੀ ਕਲਾ ਹੋਣਾ ਚਾਹੀਦਾ ਵਾ ਇਹ ਸਾਡੀ ਪ੍ਰਚਾਰਕਾਂ ਦੀ ਘਾਟ ਆ ਸਾਡੀ ਜਿਹੜੀ ਆ ਨਾ ਪੰਜਾਬ ਦੇ ਲੀਡਰ ਕਿਹੋ ਜਿਹੇ ਲੱਗਦੇ ਤੁਹਾਨੂੰ ਲੀਡਰ ਨਿਕੰਮੇ ਆ ਜੀ ਬਿਲਕੁਲ ਸਾਰੀਆਂ ਪਾਰਟੀਆਂ ਵਾਲੇ ਕੀ ਕਹੀਏ ਹੁਣ ਜੇ ਕੁਝ ਕਹਿ ਦਿਓ ਕੋਈ ਗੱਲ ਨਹੀਂ ਕਹਿ ਦਿਓ ਜੋ ਦਿਲ 'ਚ ਗੱਲ ਹੈਗੀ ਇੱਥੇ ਡੇਰਾ ਬਾਬਾ ਨਾਨਕ ਮੈਂ ਕੋਈ ਚੇਚੇ ਤੌਰ 'ਤੇ ਅਪੀਲ ਨਹੀਂ ਕਰਨ ਆਇਆ ਮੈਂ ਤਾਂ ਮਾਰੇ ਨਮਸਕਾਰ ਕਰਨ ਵਾਸਤੇ ਆਇਆ ਹਾਂਜੀ ਹਾਂਜੀ ਪੰਜਾਬ ਵਿੱਚ ਕਾਂਗਰਸ ਸਰਕਾਰ ਦੇ ਮੁੱਖ ਮੰਤਰੀ ਜਿਹੜੇ ਆ ਉਦਘਾਟਨ ਕਰਨ ਡੇ ਆ ਰਸਤੇ ਵਾਸਤੇ ਅਤੇ ਪਾਕਿਸਤਾਨ ਦੇ ਬਰਖੜਾ ਬੋਲਣ ਡੇ ਆ ਉਹ ਤੁਹਾਨੂੰ ਤੋਹਫਾ ਦੇ ਰਿਹਾ ਕੋਈ ਚੀਜ਼ ਮੈਨੂੰ ਦੇ ਤੇ ਮੈਂ ਉਹਨੂੰ ਕੋਈ ਮਾੜਾ ਚੰਗਾ ਬੋਲਾਂ ਅਤੇ ਮੇਰੀ ਕਿੰਨੀ ਕੁ ਸਿਆਣ ਪਿਆ ਇਸ ਟਾਈਮ 'ਤੇ ਮਾੜਾ ਨਹੀਂ ਬੋਲਣਾ ਚਾਹੀਦਾ ਹਾਂ ਜਿਹੜੀ ਕੋਈ ਮਾੜੀ ਗੱਲ ਕਰਦਾ ਉਹਨੂੰ ਮਾੜੇ ਦਾ ਮਾੜਾ ਜਵਾਬ ਦਿਓ ਬਹੁਤ ਅੱਛੀ ਗੱਲ ਇਸ ਕਰਕੇ ਲੀਡਰਾਂ ਵੱਲੋਂ ਕੋਈ ਚੰਗੀਆਂ ਗੱਲਾਂ ਨਹੀਂ ਕੀਤੀਆਂ ਗਈਆਂ ਸਾਰਿਆਂ ਵੱਲੋਂ ਬਹੁਤ ਅੱਛੀ ਚਲੋ ਤੁਸੀਂ ਅਖੀਰ ਵਿੱਚ ਪਾਕਿਸਤਾਨ ਦੇ ਅਤੇ ਪੰਜਾਬ ਦੇ ਲੋਕਾਂ ਨੂੰ ਕੁਛ ਜਾਂਦੇ ਜਾਂਦੇ ਸੁਨੇਹਾ ਜ਼ਰੂਰ ਦਿਓ ਮੈਂ ਇਹੋ ਸੁਨੇਹਾ ਦਿੰਦਾ ਜੀ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਆ ਅਤੇ ਰਸਤੇ ਖੁੱਲ੍ਹ ਰਹੇ ਆ ਇੱਦਾਂ ਹੀ ਦੋਨਾਂ ਦਾ ਪਿਆਰ ਵੀ ਆਪੋ 'ਚ ਖੁੱਲ੍ਹ ਜਾਵੇ ਅਤੇ ਕੋਈ ਮਾੜੀ ਘਟਨਾ ਨਾ ਵਾਪਰੀ ਉੱਧਰ ਦੇ ਲੋਕ ਕੋਈ ਮਾੜਾ ਨਾ ਸੋਚਣ ਇੱਧਰ ਦੇ ਮਾੜਾ ਨਾ ਸੋਚਣ ਅਤੇ ਗੁਰੂਆਂ ਦੀ ਧਰਤੀ ਆ ਗੁਰੂਆਂ ਦੇ ਦੱਸੇ ਮਾਰਗ 'ਤੇ ਚੱਲ ਕੇ ਅਤੇ ਦੁਨੀਆਂ ਵਿੱਚ ਸਿੱਖ ਕੌਮ ਦਾ ਜਿਹੜਾ ਨਾਮ ਰੋਸ਼ਨ ਕਰਨ ਜੀ ਬਹੁਤ ਅੱਛਾ ਇੱਕ ਜਾਂਦੇ ਜਾਂਦੇ ਮੈਨੂੰ ਇਹ ਵੀ ਦੱਸੋ ਲੋਕ ਨਿਹੰਗ ਬਾਣੇ ਨੂੰ ਸੋਚਦੇ ਹੈਗੇ ਆ ਵੀ ਅਸੀਂ ਬਿਲਕੁਲ ਧਾਰਮਿਕ ਬੰਧਨ ਵਿੱਚ ਜਾਂ ਤੁਹਾਡੀ ਵਾਲਾ ਨਫ਼ਰਤ ਕਰਦੇ ਹੈਗੇ ਇਹ ਸੁਸਾਇਟੀ ਵਿੱਚ ਇਹ ਕਿਉਂ ਹੈਗਾ ਇਹਨੂੰ ਕਿਵੇਂ ਦੂਰ ਕੀਤਾ ਜਾਣਾ ਚਾਹੀਦਾ ਇਹ ਜੀ ਸਾਡੇ ਕੁਝ ਸਾਡੇ ਵਿੱਚ ਗਲਤੀਆਂ ਨੇ ਅਸੀਂ ਬਾਣਾ ਪਾ ਕੇ ਅਸੀਂ ਜੋ ਅਨਪੜ੍ਹ ਬੰਦੇ ਬਾਣਾ ਪਾ ਲੈਂਦੇ ਆ ਉਹ ਕੋਈ ਇਹੋ ਜਿਹੀ ਗਲਤੀ ਕਰਦੇ ਆ ਜਾਂ ਆਪਾਂ ਮੰਗਣ ਤੁਰ ਪੈਂਦੇ ਆ ਅੱਛਾ ਅੱਛਾ ਨਿਹੰਗ ਸਿੰਘ ਬਾਣੇ ਵਾਲੇ ਨੂੰ ਮੰਗਣਾ ਨਹੀਂ ਚਾਹੀਦਾ ਅੱਛਾ ਕਿਰਤ ਕਰਕੇ ਆਪ ਖਾਣਾ ਚਾਹੀਦਾ ਅਤੇ ਦੂਜਿਆਂ ਨੂੰ ਵੰਡਣਾ ਚਾਹੀਦਾ ਕਿਰਤ ਕਰੋ ਨਾਮ ਜਪੋ ਅਤੇ ਵੰਡ ਸਕੋ ਦੂਜਿਆਂ ਜਦੋਂ ਅਸੀਂ ਮਾੜਾ ਕਰਦੇ ਹਾਂ ਫਿਰ ਬਾਣੇ ਨੂੰ ਲੋਕ ਨਫ਼ਰਤ ਕਰਦੇ ਮੈਨੂੰ ਵੀ ਐਸਾ ਕਈ ਝੱਲਣੀਆਂ ਪੈਂਦੀਆਂ ਗੱਲਾਂ ਅੱਛਾ ਪਰ ਚਲੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕੋਈ ਨਮਸਕਾਰ ਵੀ ਕਰਦਾ ਵਾ ਅਤੇ ਕੋਈ ਨਫ਼ਰਤ ਵੀ ਕਰਦਾ ਵਾ ਜਿਹੜਾ ਨਮਸਕਾਰ ਕਰਦੇ ਆ ਬਾਣਿਆਂ ਵੱਲ ਵੇਖ ਕੇ ਉਹ ਗੁਰੂ ਮਹਾਰਾਜ ਦੇ ਬਾਣੇ ਤੋਂ ਉਹਨਾਂ ਨੇ ਸਭ ਕੁਝ ਲੈ ਲੈਣਾ ਜਿਹੜੇ ਨਫ਼ਰਤ ਕਰਦੇ ਆ ਉਹ ਕੀ ਲੈਣਗੇ ਉਹ ਤਾਂ ਮੈਨੂੰ ਪਤਾ ਨਹੀਂ ਮੈਂ ਜੋ ਲੈਣਾ ਵਾ ਜੋ ਮੈਂ ਕਿਰਤ ਕਰਾਂ ਚੰਗਾ ਕੰਮ ਕਰਾਂਗਾ ਮੈਨੂੰ ਉਹਦਾ ਫਾਇਦਾ ਹੋਣਾ ਵਾ ਬਾਣਾ ਪਾ ਕੇ ਨਿਹਰਾ ਮੈਨੂੰ ਕੋਈ ਫਾਇਦਾ ਨਹੀਂ ਹੁੰਦਾ ਜੇ ਮੈਂ ਚੰਗੇ ਕੰਮ ਕਰਾਂਗਾ ਤਾਂ ਬਾਣੇ ਦੀ ਸ਼ੋਭਾ ਵਾ ਨਹੀਂ ਤੁਸੀਂ ਆਪਣੇ ਬੱਚਿਆਂ ਨੂੰ BTECH ਕਰਾਈ ਦੂਜਾ ਬੇਟਾ ਵੀ ਪੜ੍ਹ ਰਿਹਾ ਹੈਗਾ ਬੜੀ ਅੱਛੀ ਪੜ੍ਹਾਈ ਕਰ ਰਹੇ ਹੋ ਇਹ ਤੁਹਾਡੇ ਮਨ ਵਿੱਚ ਕਿਵੇਂ ਧਿਆਨ ਆਇਆ ਸੀ ਮੇਰੇ ਮਨ ਵਿੱਚ ਇਹੋ ਹੀ ਆ ਵੀ ਬਾਣੇ ਦਾ ਸਤਿਕਾਰ ਹੋਵੇ ਅਤੇ ਬਾਣੇ 'ਚ ਰਹਿ ਕੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਵਾਂ ਮੈਂ ਆਪਣੀ ਇੰਨੀ ਸਮਰੱਥਾ ਵੀ ਇੰਨੀ ਨਹੀਂ ਜਿੰਨਾ ਮੈਂ ਬੱਚਿਆਂ ਨੂੰ ਪੜ੍ਹਾ ਰਿਹਾ ਵਾਂ ਅਤੇ ਮੇਰਾ ਇਹੋ ਵੀ ਬਾਣੇ ਦਾ ਸਤਿਕਾਰ ਹੋਵੇ ਅਤੇ ਦੁਨੀਆਂ ਵੀ ਇਹਦੇ ਵੱਲ ਵੇਖ ਕੇ ਅਤੇ ਜਿਹੜਾ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ ਉਹ ਗੁਰਸਿੱਖੀ ਵੱਲ ਵਧੀ ਬਹੁਤ ਅੱਛੀ ਗੱਲ ਬਹੁਤ ਅੱਛਾ ਲੱਗਾ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਰਾਹੁਲ ਜੀ ਤੁਹਾਡੇ ਇਲਾਕੇ ਦੇ ਐਕਟਰ ਸਨੀ ਦਿਓਲ ਬਣੇ ਹੈਗੇ ਆ MP ਅਤੇ ਉਹ ਕਰਤਾਰਪੁਰ ਕੋਰੀਡੋਰ ਲਈ ਵੀ ਬੜੇ ਇੰਟਰਸਟ ਲੈ ਰਹੇ ਹੈਗੇ ਆ ਕਿਹੜੇ ਕਿਹੜੇ ਮੁੱਖ ਕੰਮ ਇਸ ਤੁਹਾਡੀ ਬੈਕਵਰਡ ਡਿਸਟ੍ਰਿਕਟ ਵਿੱਚ ਹੋਣੇ ਵਾਲੇ ਇਸ ਕੰਸਟੀਚੁਐਂਸੀ 'ਚ ਦੇਖੋ ਜੀ ਜਿਹੜੇ ਡਿਵੈਲਪਮੈਂਟ ਤੋਂ ਪੱਖੋਂ ਜਿਹੜੇ ਕੰਮ ਹੋ ਰਹੇ ਨੇ ਜਾਂ ਹੋਣਾ ਚਾਹੀਦੇ ਨੇ ਆਪਾਂ ਤਾਂ ਜਿੱਦਾਂ ਇੱਕ ਦੇਖ ਰਹੇ ਆਪਣਾ ਕਰਤਾਰਪੁਰ ਕੋਰੀਡੋਰ 'ਤੇ ਅੱਜ ਖੜ੍ਹੇ ਹਾਂ ਹਾਂਜੀ ਆਪਣੇ ਇੱਥੇ ਅਤੇ ਸਭ ਤੋਂ ਪਹਿਲਾਂ ਜੀ ਇਸ ਜਿਹੜਾ ਕੋਰੀਡੋਰ ਦੇ ਨਿਰਮਾਣ ਨਾਲ ਆਪਣਾ ਜਿਹੜਾ ਟੂਰਿਜ਼ਮ ਦਾ ਹੈਗਾ ਸਭ ਤੋਂ ਵੱਧ ਮੈਨੂੰ ਲੱਗਦਾ ਕਿ ਜਿਹੜੀ ਸਾਡੀ ਇਸ ਏਰੀਆ ਨੂੰ ਲੋੜ ਹੈਗੀ ਹੈ ਅਤੇ ਕਿਉਂਕਿ ਇੱਥੇ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਆਪਾਂ ਵੇਖਦੇ ਕਿ ਟੂਰਿਜ਼ਮ 'ਤੇ ਬਿਲਕੁਲ ਇੱਕ ਜਿਹਨੂੰ ਕਹਿ ਸਕਦੇ ਕਿ ਨਿੱਲ ਹੈ ਇੱਕਦਮ ਠੀਕ ਹੈ ਉਸ ਚੀਜ਼ ਦਾ ਬੜਾਵਾ ਹੋਏਗਾ ਅਤੇ ਦੂਜੀ ਚੀਜ਼ ਜਿਹੜੀ ਸਾਡੀ ਜੋ ਮੈਂ ਸਮਝਦਾ ਵਾਂ ਵਪਾਰ ਦੇ ਪੱਖੋਂ ਆਪਾਂ ਤਾਂ ਆਮ ਤੌਰ 'ਤੇ ਸੋਚਦੇ ਹਾਂ ਕਿ ਇਸ ਕੋਰੀਡੋਰ ਦੇ ਖੁੱਲ੍ਹਣ ਨਾਲ ਵਪਾਰ ਹੋਏਗਾ ਪਾਕਿਸਤਾਨ ਦਾ ਹਿੰਦੁਸਤਾਨ ਨਾਲ ਇੰਡੀਆ ਨਾਲ
ਤੇ ਪਰ ਜਿਹੜਾ ਸਾਡਾ ਹਿੰਦੁਸਤਾਨ ਦਾ ਪੂਰਾ ਨਕਸ਼ਾ ਹੈਗਾ ਸਾਡੇ ਇਸ ਏਰੀਏ 'ਚ ਸਭ ਤੋਂ ਘੱਟ ਵਪਾਰ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਇਸ ਡਿਸਟ੍ਰਿਕਟ ਦਾ ਬਟਾਲਾ ਸ਼ਹਿਰ ਹੈ, ਕਾਫੀ ਵੱਡਾ ਇੱਕ ਇੰਡਸਟਰੀਅਲ ਟਾਊਨ ਗਿਣਿਆ ਜਾਂਦਾ ਸੀ, ਪਹਿਲਾਂ ਕਲਸਟਰ ਸੀਗਾ ਇੱਕ ਫਾਉਂਡਰੀ ਦਾ, ਇਸ ਟਾਈਮ ਤੇ ਖਤਮ ਕਿਉਂ ਹੋ ਗਿਆ? ਕਿਉਂਕਿ ਜਿਹੜੀ ਟਰਾਂਸਪੋਰਟੇਸ਼ਨ ਦੀ ਫੈਸਿਲਿਟੀ ਹੈਗੀ ਹੈ ਉਹ ਇੱਥੇ ਨਹੀਂ ਹੈਗੀ। ਹੁਣ ਦੇਖੋ ਜਿੱਦਾਂ ਬਿਆਸ ਤੋਂ ਅੰਮ੍ਰਿਤਸਰ ਇੱਕ ਰੇਲ ਲਾਈਨ ਹੈ ਜਿਹੜੀ ਦਿੱਲੀ ਨਾਲ ਪੂਰੀ ਕਨੈਕਟਿਡ ਹੈ, ਤੇ ਆਹ ਜਿਹੜਾ ਏਰੀਆ ਹੈ ਬਟਾਲਾ, ਡੇਰਾ ਬਾਬਾ ਨਾਨਕ, ਕਲਾਨੌਰ, ਇੱਥੇ ਜਿੰਨਾ ਕੁ ਵੀ ਏਰੀਆ ਜਿਹੜੀ ਬੈਲਟ ਹੈਗੀ ਹੈ, ਇੱਥੇ ਤੁਸੀਂ ਦੇਖੋਗੇ ਡਿਵੈਲਪਮੈਂਟ ਬਿਲਕੁਲ ਇੱਕ ਬਹੁਤ ਹੀ ਸਲੋ ਗਤੀ ਨਾਲ ਚੱਲ ਰਹੀ ਹੈ। ਤੇ ਜੇ ਬਿਆਸ ਤੋਂ ਲੈ ਕੇ ਬਟਾਲੇ ਤੱਕ ਤੇ ਬਟਾਲੇ ਤੋਂ ਲੈ ਕੇ ਡੇਰੇ ਬਾਬਾ ਨਾਨਕ ਤੱਕ ਜੇ ਇੱਕ ਰੇਲ ਲਾਈਨ ਪੈ ਜਾਂਦੀ ਹੈ ਜਿਹੜੀ ਸਿੱਧੀ ਦਿੱਲੀ ਨਾਲ ਕਨੈਕਟਿਡ ਹੋਵੇ, ਤੇ ਮੈਂ ਸੋਚਦਾ ਵਾਂ ਕਿ ਜਿਹੜਾ ਗਰੋਥ ਆਫ ਡਿਵੈਲਪਮੈਂਟ ਹੈ, ਰੇਟ ਆਫ ਡਿਵੈਲਪਮੈਂਟ ਹੈ, ਉਹ ਬਹੁਤ ਤੇਜ਼ੀ ਨਾਲ ਅਗਾਂਹ ਵਧੇਗਾ। ਹਾਂ ਚਲੋ, ਤੁਸੀਂ ਸਨੀ ਦਿਓਲ ਜਦੋਂ ਤੁਹਾਨੂੰ ਮਿਲਦੇ ਆ, ਇਹਨਾਂ ਨੂੰ ਤੁਸੀਂ ਆਪਣੀ ਪਾਰਟੀ ਜਾਂ ਲੋਕਾਂ ਦੇ ਪੱਧਰ 'ਤੇ ਉਹਨਾਂ ਨੂੰ ਜ਼ਰੂਰ ਦੱਸੋ, ਉਹ ਤਾਂ ਹੁਣ ਮੋਦੀ ਸਰਕਾਰ ਹੈ, ਕੁਛ ਨਾ ਕੁਛ ਕਰਾਉਣਗੇ ਤੁਹਾਡੇ ਲਈ। ਬਿਲਕੁਲ ਜੀ ਬਿਲਕੁਲ, ਉਮੀਦ ਤਾਂ ਹੈਗੀ ਹੈ, ਬਾਕੀ ਕੰਮ ਕਰਾਂਗੇ ਇਸ ਚੀਜ਼ ਦੇ ਲਈ ਵੀ, ਅਤੇ ਜਿੰਨਾ ਵੱਧ ਤੋਂ ਵੱਧ ਆਪਣੇ ਏਰੀਏ ਨੂੰ ਦੇ ਸਕੀਏ, ਆਪਣੇ ਸਮਾਜ ਨੂੰ ਦੇ ਸਕੀਏ ਤਾਂ ਦੇਵਾਂਗੇ। ਮਿਹਰਬਾਨੀ, ਥੈਂਕ ਯੂ। ਆਪਣਾ ਨਾਂ ਕੀ ਆ? ਗੋਪਾਲ ਸਿੰਘ ਜੀ, ਡੇਰਾ ਬਾਬਾ ਨਾਨਕ। ਵਾਹ ਜੀ ਵਾਹ ਗੋਪਾਲ ਜੀ, ਡੇਰਾ ਬਾਬਾ ਨਾਨਕ ਦਾ ਇੰਟਰਨੈਸ਼ਨਲ ਲੈਵਲ 'ਤੇ ਹੁਣ ਤੁਹਾਡਾ ਜਿਹੜਾ ਟਾਊਨ ਸੀ, ਸ਼ਹਿਰ ਮਸ਼ਹੂਰ ਹੋ ਗਿਆ ਹੈਗਾ। ਬਿਲਕੁਲ ਜੀ, ਜਿੱਥੇ ਨਹੀਂ ਸੀ ਹੈਗਾ ਪਤਾ, ਸਾਰੇ ਜਗ ਦੇ ਵਿੱਚ ਪਤਾ ਲੱਗ ਗਿਆ ਡੇਰਾ ਬਾਬਾ ਨਾਨਕ ਹੈ। ਹਾਂਜੀ, ਅਤੇ ਕਰਤਾਰਪੁਰ ਕੋਰੀਡੋਰ ਬਾਰੇ ਕੀ ਵਿਚਾਰ ਹੈ ਤੁਹਾਡੇ? ਉਸ ਬਾਰੇ ਵੀ ਠੀਕ ਹੈ ਜੀ, ਬਹੁਤ ਰੌਣਕਾਂ ਵੱਜ ਰਹੀਆਂ, ਜਿਉਂ ਦਾ ਐਲਾਨ ਹੋਇਆ ਵਾ, ਦੋਵਾਂ ਮਤਲਬ ਗੌਰਮੈਂਟ ਸਰਕਾਰਾਂ ਆਪਣੇ ਸਹਿਮਤ ਹੋਈਆਂ ਨੇ, ਬਹੁਤ ਹੀ ਆਨੰਦ ਬਣਿਆ, ਸੜਕਾਂ ਬਣ ਰਹੀਆਂ ਨੇ, ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਆ, ਅਤੇ ਪੂਰੀ ਆਸ ਹੈ ਕਿ ਐਰਕਾਂ ਗੁਰੂ ਨਾਨਕ ਦੇਵ ਜੀ ਦੇ ਆਪਣੇ ਆਉਣ ਵਾਲੇ ਗੁਰਪੁਰਬ ਅਤੇ ਪ੍ਰਕਾਸ਼ ਦੇ ਸੰਗਤਾਂ ਉੱਧਰ ਜਾਣਗੀਆਂ ਜੀ। ਬਹੁਤ ਅੱਛੀ ਗੱਲ, ਕਦੀ ਪਾਕਿਸਤਾਨ ਜਾਣੇ ਦਾ ਮੌਕਾ ਮਿਲਿਆ ਕਿ ਨਹੀਂ? ਨਹੀਂ ਜੀ ਨਹੀਂ। ਅੱਛਾ, ਇਹ ਕੀ ਕੰਮ ਕਰ, ਕੀ ਕਰਦੇ ਹੋ, ਕਿੰਨੀ ਕੁ ਉਮਰ ਹੈ ਇਸ ਵੇਲੇ? ਟੇਲਰ ਮਾਸਟਰੀ ਦੀ ਦੁਕਾਨ ਹੈ ਜੀ ਮੇਰੀ, ਆਪਣੇ ਗੁਰਦੁਆਰੇ। ਹਾਂਜੀ, ਵਾਹ ਵਾਹ ਵਾਹ, ਇਹ ਤਾਂ ਹੁਣ ਤੁਸੀਂ ਵੱਡਾ ਇੱਕ ਆਪਣਾ ਸ਼ੌਪ ਖੋਲੋ, ਇਹ ਤਾਂ ਇੰਟਰਨੈਸ਼ਨਲ ਲੈਵਲ 'ਤੇ ਤੁਹਾਡੀ ਟੇਲਰ ਮਾਸਟਰੀ ਚਮਕੇਗੀ। ਹੈ ਠੀਕ ਹੈ ਜੀ। ਉਹ ਬਾਕੀ ਇੱਥੋਂ ਦੇ ਜਿਹੜੇ ਲੋਕੀ, ਡਿਵੈਲਪਮੈਂਟ ਤਾਂ ਹੁਣ ਹੋਏਗੀ, ਮਤਲਬ ਉਹਨਾਂ ਦੇ ਕੀ ਵਿਚਾਰ ਹੈਗੇ ਆ? ਠੀਕ ਹੈ ਜੀ, ਵਿਚਾਰ ਉਹਨਾਂ ਨੂੰ ਬੜਾ ਕਿ ਰੌਣਕ ਉਹਨਾਂ ਵਾਸਤੇ ਵੀ ਬੜੀ ਹੋ ਗਈ ਸ਼ਹਿਰ ਦੇ ਵਿੱਚ, ਬੜਾ ਡਿਵੈਲਪਮੈਂਟ, ਜਗ੍ਹਾ ਜਿਹੜੀਆਂ ਬਹੁਤ ਮਹਿੰਗੀਆਂ ਹੋ ਗਈਆਂ ਨੇ। ਹਾਂਜੀ, ਅਤੇ ਕਾਫੀ ਕੋਈ ਗਰੀਬ ਆਦਮੀ ਤਾਂ ਵੈਸੇ ਜਗ੍ਹਾ ਨਹੀਂ ਲੈ ਸਕਦਾ ਇੱਥੇ, ਹੁਣ ਉਹਦਾ ਐਲਾਨ। ਚਲੋ, ਗਰੀਬ ਆਦਮੀ ਜਿਹੜਾ ਕੰਮ ਕਰਦਾ ਉਹ ਪੈਸੇ ਤਾਂ ਕਮਾਏਗਾ। ਹਾਂਜੀ, ਕਰੇਗਾ ਜੀ, ਬਿਲਕੁਲ ਠੀਕ ਹੈ ਜੀ। ਅੱਛਾ, ਕੱਲ੍ਹ ਜਿਹੜਾ ਇੱਥੇ ਨਗਰ ਕੀਰਤਨ ਆਇਆ ਆਪਣਾ ਨਨਕਾਣਾ ਸਾਹਿਬ ਤੋਂ ਅੰਮ੍ਰਿਤਸਰ ਹੋ ਕੇ ਇੱਥੇ, ਉਹਦੇ ਵਿੱਚ ਲੋਕਾਂ ਦਾ ਕਿੰਨਾ ਕੁ ਉਤਸ਼ਾਹ ਸੀ? ਬਹੁਤ ਜ਼ਿਆਦਾ। ਅੱਛਾ, ਬਹੁਤ ਜ਼ਿਆਦਾ, ਰਾਤ ਸੰਗਤਾਂ ਡਿੱਗਦੀਆਂ ਰਹੀਆਂ ਜੀ ਸਾਰੀ ਰਾਤ। ਹਾਂਜੀ, ਅਤੇ ਬਹੁਤ ਸੋਹਣੀ, ਬਹੁਤ ਤਗੜੀ ਸੰਗਤ ਇਲਾਕੇ ਦੀ। ਹਾਂਜੀ, ਹਾਂਜੀ ਆਈ ਹੈ ਜੀ, ਬਹੁਤ ਜ਼ਿਆਦਾ ਰੌਣਕ ਹੋਈ ਆ, ਬਹੁਤ ਜ਼ਿਆਦਾ ਉਹਦਾ ਮਤਲਬ ਪਿਆਰ ਸਤਿਕਾਰ ਸੰਗਤ ਨੇ ਬਹੁਤ ਸਬੂਤ ਦਿੱਤਾ ਜੀ। ਬਹੁਤ ਬਹੁਤ ਮਿਹਰਬਾਨੀ, ਥੈਂਕ ਯੂ। ਸਤਿ ਸ਼੍ਰੀ ਅਕਾਲ ਬਾਬਾ ਜੀ। ਕੀ ਨਾਮ ਜੀ ਆਪਣਾ ਜੀ? ਗੁਰਬਚਨ ਸਿੰਘ। ਅੱਛਾ ਜੀ, ਗੁਰਬਚਨ ਸਿੰਘ ਜੀ। ਅੱਛਾ ਜੀ, ਕਿਹੜਾ ਪਿੰਡ ਜੀ ਆਪਣਾ? ਡੇਰਾ ਬਾਬਾ ਨਾਨਕ। ਅੱਛਾ, ਲੋਕਲ ਹੋ। ਅੱਛਾ ਜੀ ਬਾਬਾ ਜੀ, ਜਿਵੇਂ ਕਰਤਾਰਪੁਰ ਦਾ ਜਿਹੜਾ ਲਾਂਘੇ ਦਾ ਕੰਮ ਆਪਣੀ ਇੰਡੀਆ ਵਾਲੀ ਸਾਈਡ ਤੋਂ ਵੀ ਬਹੁਤ ਰਫਤਾਰ ਦੇ ਨਾਲ ਹੁਣ ਸ਼ੁਰੂ ਹੋ ਚੁੱਕਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਇਸ ਟੇਸਟੀ ਵੰਡ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਇੱਕ ਵਪਾਰਕ ਸੈਂਟਰ ਸੀ। ਜਦੋਂ ਇੱਥੇ ਰੇਲਵੇ ਜੰਕਸ਼ਨ ਸੀ, ਲੱਕੜੀ ਦੀ ਬਹੁਤ ਵੱਡੀ ਮੰਡੀ ਸੀ ਡੇਰਾ ਬਾਬਾ ਨਾਨਕ। ਪਸ਼ਮੀਨੇ ਦਾ ਕੰਮ ਇੱਥੇ ਬਹੁਤ ਚੱਲਦਾ ਸੀ, ਇੱਥੇ ਜਿੰਨੇ ਲੋਕ ਵੱਸਦੇ ਹਨ ਚੰਗੇ ਕਾਰੋਬਾਰੀ ਵੱਸਦੇ ਸਨ। ਜਦੋਂ ਦੇਸ਼ ਦੀ ਵੰਡ ਹੋਣ ਤੋਂ ਬਾਅਦ ਕੁਝ ਤਾਂ ਪਾਕਿਸਤਾਨ ਨੂੰ ਚਲੇ ਗਏ, ਅਤੇ ਜਿਹੜੇ ਲੋਕ ਥੋੜ੍ਹੇ ਉਹ ਇੱਧਰ ਦੂਰ ਨਿਕਲ ਗਏ, ਦਿੱਲੀ, ਮੁੰਬਈ, ਕਲਕੱਤੇ ਵੱਲ ਚਲੇ ਗਏ। ਇੱਥੇ ਜਿਹੜੇ ਕਮਜ਼ੋਰ ਲੋਕ ਸਨ, ਮਾੜੇ ਲੋਕ ਸਨ, ਦੁਕਾਨਦਾਰ, ਉਹ ਇੱਥੇ ਰਹਿ ਗਏ। ਉਹਨਾਂ ਦਾ ਕਾਰੋਬਾਰ ਵੀ, ਕਿਉਂਕਿ ਇੱਥੇ ਬਿਲਕੁਲ ਪਾਕਿਸਤਾਨ ਅੱਧਾ ਬਣ ਗਿਆ ਅਤੇ ਅੱਧਾ ਇੱਧਰ ਹਿੰਦੁਸਤਾਨ 'ਚ, ਡੇਰਾ ਬਾਬਾ ਨਾਨਕ ਬਿਲਕੁਲ ਹੱਦ ਉੱਤੇ ਆ। ਜਿਹੜਾ ਗੁਰਦੁਆਰਾ ਕਰਤਾਰਪੁਰ ਸਾਹਿਬ ਦੀ ਗੱਲ ਕਰਦੇ ਆ, ਇਹ ਡੇਰਾ ਬਾਬਾ ਨਾਨਕ, ਸ਼੍ਰੀ ਦਰਬਾਰ ਸਾਹਿਬ ਅਤੇ ਕਰਤਾਰਪੁਰ ਸਾਹਿਬ, ਇਹ ਦੋਨੋਂ ਗੁਰਦੁਆਰੇ ਇੱਕੋ ਹੀ ਗਿਣੇ ਜਾਂਦੇ ਸਨ। ਇਹਨਾਂ ਦਾ ਕੋਈ ਖਾਸ ਫਰਕ ਨਹੀਂ ਹੈਗਾ, 3 ਕਿਲੋਮੀਟਰ ਦਾ ਸਾਰਾ ਫਰਕ ਹੈ, ਦਰਿਆ ਦਾ ਫਰਕ ਹੈ, ਸਿਰਫ ਰਾਵੀ ਦਰਿਆ ਵਿੱਚ ਵਗਦਾ। ਇੱਕ ਕਿਨਾਰੇ 'ਤੇ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਆ, ਦੂਸਰੇ ਪਾਸੇ ਸ਼੍ਰੀ ਕਰਤਾਰਪੁਰ ਸਾਹਿਬ ਆ। ਇੱਥੋਂ ਦਾ ਬਾਰਡਰ 'ਤੇ ਉੱਡ ਕੇ ਕਾਰੋਬਾਰ ਬਿਲਕੁਲ ਠੱਪ ਹੋ ਚੁੱਕਾ ਸੀ, ਕਿਉਂਕਿ ਜਿਹੜੀਆਂ ਗੱਡੀਆਂ ਪਾਕਿਸਤਾਨ ਨੂੰ ਜਾਂਦੀਆਂ ਸੀ, ਇੱਥੋਂ ਜੰਮੂ ਨੂੰ ਜਾਂਦੀ ਸੀ, ਲਾਹੌਰ ਨੂੰ ਜਾਂਦੀ ਸੀ, ਅਮਰੂ ਚੱਕ ਜਾਂਦੀ ਸੀ, ਸੁੱਖੋ ਚੱਕ ਨੂੰ ਜਾਂਦੀਆਂ ਸਨ, ਇੱਥੇ ਸਿਆਲਕੋਟ, ਸਭ ਨਰੋਵਾਲ, ਇੱਥੋਂ ਡੇਰਾ ਬਾਬਾ ਨਾਨਕ ਤੋਂ ਗੱਡੀਆਂ ਵੀ ਚੱਲਦੀਆਂ ਸਨ। ਉਹ ਸਾਰੀਆਂ ਬੰਦ ਹੋ ਗਈਆਂ, ਆਵਾਜਾਈ ਬੰਦ ਹੋ ਗਈ, ਅਤੇ ਡੇਰਾ ਬਾਬਾ ਨਾਨਕ ਦਾ ਕਾਰੋਬਾਰ ਠੱਪ ਹੋ ਗਿਆ। ਉਸ ਤੋਂ ਬਾਅਦ ਇਹ ਵੰਡ ਤੋਂ ਬਾਅਦ ਅਸੀਂ ਹਮੇਸ਼ਾ ਅਰਦਾਸ ਕਰਦੇ ਰਹੇ ਕਿ ਰਸਤਾ ਜਿਹੜਾ ਹੈ ਗੁਰਧਾਮਾਂ ਦਾ, ਇਹ ਖੁੱਲ੍ਹੇ ਦਰਸ਼ਨ ਦੁਆਰੇ ਹੋ ਜਾਣ, ਪਰ
ਕੋਈ ਸਮੇਂ ਦੀ ਗੱਲ ਹੈ, ਸਮਾਂ ਪਾ ਕੇ ਹੁਣ ਟਾਈਮ ਆ ਗਿਆ। ਇੱਥੇ ਸਰਦਾਰ ਕੁਲਦੀਪ ਸਿੰਘ ਵਡਾਲਾ ਜੀ ਉਹ ਵੀ ਬਹੁਤ ਦੇਰ ਤੋਂ ਇੱਥੇ ਅਰਦਾਸਾਂ ਕਰਦੇ ਰਹੇ। ਵੈਸੇ ਸਿੱਖ ਜਿੰਨੇ ਵੀ ਹੈਗੇ ਨੇ ਇਹ ਸਾਰੇ ਅਰਦਾਸ ਕਰਦੇ ਸਨ, ਪਰ ਹੁਣ ਕੋਈ ਸਮਾਂ ਆ ਗਿਆ ਕਿ ਅਸੀਂ ਖੁੱਲ੍ਹੇ ਦਰਸ਼ਨ ਦਿਦਾਰੇ। ਹੁਣ ਕਰਤਾਰਪੁਰ ਸਾਹਿਬ ਦਾ ਤਾਂ ਰਸਤਾ ਜਿਹੜਾ ਉਹ ਬਿਲਕੁਲ ਖੁੱਲ੍ਹ ਚੱਲਿਆ, ਪਾਕਿਸਤਾਨ ਵਾਲੇ ਪਾਸਿਓਂ ਵੀ ਕਾਫੀ ਉਹ ਕੰਮ ਹੋ ਚੁੱਕਾ ਹੈ ਅਤੇ ਉਹ ਬੜੇ ਜ਼ੋਰਾਂ ਸ਼ੋਰਾਂ ਨਾਲ ਹਿੰਦੁਸਤਾਨ ਵਿੱਚ ਵੀ ਸ਼ੁਰੂ ਹੋ ਗਿਆ। ਮੈਨੂੰ ਪਤਾ ਵੀ ਬੜੀ ਜਲਦੀ ਜਿਹੜਾ ਇਹ ਕੋਰੀਡੋਰ ਦਾ ਸਾਰਾ ਕੰਮ ਜਿਹੜਾ ਉਹ ਮੁਕੰਮਲ ਹੋ ਜਾਏਗਾ। ਇਹ ਬਹੁਤ ਹੀ ਇਤਿਹਾਸਕ ਸਥਾਨ ਹੈ ਔਰ ਇੱਥੋਂ ਜਦੋਂ ਲੋਕ ਆਉਣਗੇ ਇੱਥੋਂ ਦੇ ਲੋਕਾਂ ਦਾ ਕੁਝ ਜਿਹੜੇ ਲੋਕ ਮਾੜੇ ਸਨ ਕਮਜ਼ੋਰ ਇੱਥੇ ਰਹਿ ਗਏ ਸਨ ਇਹ ਵੀ ਹੁਣ ਰੋਟੀ ਚੰਗੀ ਖਾਣ ਲੱਗ ਪੈਣਗੇ। ਪਰ ਉਹ ਟੂਰਿਸਟ ਆਉਣਗੇ ਕੋਈ ਸਮਾਨ ਖਰੀਦਣਗੇ, ਲੋਕਾਂ ਦੀ ਆਸਾਂ ਨੇ। ਤੁਸੀਂ ਤੁਹਾਡੇ ਕਹਿਣ ਦਾ ਭਾਵ ਵੀ ਲਾਂਘੇ ਦੇ ਨਾਲ ਜਿਹੜੇ ਕਾਰੋਬਾਰ ਵਿੱਚ ਵੀ ਬਹੁਤ ਵਾਧਾ ਹੋਵੇਗਾ। ਹਾਂਜੀ ਅਤੇ ਡੇਰਾ ਬਾਬਾ ਨਾਨਕ ਠੀਕ ਹੈ, ਇਹ ਸੰਗਤਾਂ ਦੇ ਦਰਸ਼ਨ ਹੋਣਗੇ ਸਾਰੇ, ਬੜੀ ਖੁਸ਼ੀ ਵਾਲੀ ਗੱਲ ਹੈ ਅਤੇ ਸਾਰਿਆਂ ਨੂੰ ਸਿੱਖ ਧਰਮ ਸਾਰੇ ਗੁਰੂ ਨਾਨਕ ਨਾਮ ਲੇਵਾ ਨੂੰ ਇਹ ਬਹੁਤ ਹੀ ਖੁਸ਼ੀ ਆ ਕਿ ਇਹ ਰਸਤਾ ਖੁੱਲ੍ਹਣ ਲੱਗਾ ਹੈ। ਇਸ ਤੋਂ ਵੱਧ ਖੁਸ਼ੀ ਹੋਰ ਕੋਈ ਹੋ ਨਹੀਂ ਸਕਦੀ। ਬਹੁਤ ਬਹੁਤ ਧੰਨਵਾਦ ਜੀ।